ਦੇ ਕੇ 12-13 ਲੱਖ ਜਦੋਂ ਜੰਟ ਨੂੰ ਸਟੱਡੀ ਵੀਜ਼ੇ ਉੱਤੇ ਇੱਥੇ ਆਇਆ ਸੀ। ਬਾਲੇ ਚੰਗੇ ਨਹੀਂ ਹਾਲਾਤ ਸੀਗੇ ਘਰ ਦੇ, ਬਾਪੂ ਖੁੰਡੇ ਵਾਲਾ ਖੇਤ ਗਹਿਣੇ ਪਾਇਆ ਸੀ। ਭਾਵੇਂ ਕੰਮ ਕਾਰ ਉੱਥੇ ਨਹੀਂ ਸੀ ਚੱਲਦਾ, ਭਾਵੇਂ ਕੰਮ ਕਾਰ ਉੱਥੇ ਨਹੀਂ ਸੀ ਚੱਲਦਾ, ਬੇਬੇ ਰਾਜੀ ਨਹੀਂ ਸੀ ਤਾਂ ਵੀ ਜਹਾਜ਼ ਚਾੜ ਕੇ। ਹਜੇ 2 ਸਾਲਾਂ ਤੱਕ ਜਾਊਂ ਪਿੰਡ ਨੂੰ, ਜਾਊਂ ਲਾੜਿਆਂ ਦੇ ਪਰ ਨੋਟ ਪਾੜ ਕੇ। ਹਜੇ 2 ਸਾਲਾਂ ਤੱਕ ਜਾਊਂ